ਵੀਰ ਹੋਣੀ ਆਏ ਨੇ ਪਟਿਆਲੇ ਤੋਂ ਤੇ ਆ ਤੁਸੀਂ ਦੇਖ ਸਕਦੇ ਹੋ ਕਿ ਹਾਂਜੀ ਨਟ ਇਧਰੋਂ ਪੂਰਾ ਸਿਰੇ ਲੱਗਿਆ ਹੋਇਆ ਤੇ ਮੋਟਰਸਾਈਕਲ ਦਾ ਜਦੋਂ ਟਾਇਰ ਘਮਾਉਣੇ ਆ ਤਾਂ ਆ ਤੁਸੀਂ ਚੈੱਕ ਕਰ ਸਕਦੇ ਹੋ ਕਿ ਹਾਂਜੀ ਇਹ ਭੋਗਲੀ ਖੜੀ ਹੁੰਦੀ ਆ ਦੇਖੋ ਇਦਾਂ ਇਹ ਹੁਣ ਨਾਲ ਘੁੰਮਦੀ। ਇਹਦਾ ਮਤਲਬ ਕੀ ਆ ਕਿ ਹਾਂਜੀ ਮੋਟਰਸਾਈਕਲ ਦਾ ਜਿਹੜਾ ਐਕਸਲ ਆ ਟਾਇਰ ਦੇ ਗੱਬੇ ਬੈਰਿੰਗ ਫੁੱਲ ਟਾਈਟ ਨਹੀਂ ਹੈਗੇ ਤੇ ਉਹਦੇ ਪਿੱਛੇ ਕਾਰਨ ਆ ਤੁਸੀਂ ਦੇਖ ਸਕਦੇ ਹੋ ਕਿ ਹਾਂਜੀ ਬਰਮ ਡੱਬੀ ਦੇ ਵਿੱਚ ਭੋਗਲੀ ਹੈ ਨਹੀਂ। ਉਹ ਕਾਰਨ ਕੀ ਆ ਕਿ ਹਾਂਜੀ ਜਦੋਂ ਲਾਏ ਪਵਾਉਣੇ ਆ ਆਪਾਂ ਲਾਏ ਟਾਈਟ ਹੁੰਦਾ ਹੋਊਗਾ ਚਾਹੇ ਤੋਂ ਕੱਢਤੀ ਜੋ ਮਰਜ਼ੀ ਆ। ਹੁਣ ਇਹਦੀ ਪਾ ਕੇ ਭੋਗਲੀ ਇਹਨੂੰ ਆਪਾਂ ਕਰਦੇ ਆ ਜਿਹਨੂੰ ਆਪਾਂ ਸਪੇਸਰ ਵੀ ਕਹਿ ਦਿੰਦੇ ਆ ਕਈ ਪੜ੍ਹੇ ਲਿਖੇ। ਚਲੋ ਸਾਡੀ ਤਾਂ ਭੋਗਲੀ ਆ ਕਰਦੇ ਆ ਫਿਰ ਇਹਨੂੰ ਭੋਗਲੀ ਪਾ ਕੇ ਇਹਦੀਆਂ ਭਾਫਾਂ ਬੰਦ ਓਕੇ ਰਿਪੋਰਟ। ਮੋਟਰਸਾਈਕਲ ਦੇ ਮੂਹਰੋਂ ਆਵਾਜ਼ ਆਉਣੋਂ ਨਹੀਂ ਤੀ ਹਟਦੀ। ਆਵਾਜ਼ ਕਾਹਦੀ ਆ ਕਿ ਹਾਂਜੀ ਇਹ ਪਲੇ ਦੀ ਆਵਾਜ਼ ਆ ਕਿ ਜਿਹੜੇ ਮੋਟਰਸਾਈਕਲ ਦੇ ਬੈਰਿੰਗ ਫ੍ਰੀ ਫਿਰ ਰਹੇ ਨੇ ਵਿੱਚ ਕਰਦੇ ਦੀਆਂ ਓਕੇ ਰਿਪੋਰਟਾਂ।